वाहे गुरु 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 वाहे वाहे गुरु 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 वाहे वाहे गुरु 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 वाहे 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 गुरु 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 वाहे वाहे गुरु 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 वाहे वाहेगुरु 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 वाहे गुरु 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 वाहे वाहे गुरु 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 वाहे गुरु
वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे वाहे गुरु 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 वाहे वाहे गुरु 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 वाहे वाहे गुरु वाहे गुरु वाहे गुरु वाहे गुरु वाहे गुरु वाहे गुरु वाहे वाहे गुरु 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 वाहे वाहे गुरु वाहे गुरु वाहे गुरु
वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे वाहे गुरु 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 वाहे वाहे गुरु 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 मारे कम्बे आ
मरे लासार मत शर्मिंदा थी वही साईं जे दरबार कोई थे आगे गुरु खालसा जी सतगुरां दी बख्शी उपदेशां जी करिए वाहेगुरु जी का खालसा वाहेगुरु जी की फतेह गुरु दिन संगत जैसा विदेशा में चल के गुरु के पवित्र स्थानों के दर्शन दिदारे कर रहे हो जिस तरह पिछे नरम स्थान गुरु नानक पातशाह जी का जो है नाना साहब का मेन गुरुद्वारा साहब आप उसके दर्शन करके आए हो जैसे आप दर्शन कर रहे हो इस तरह का है पट्टी साहब गुरुद्वारा इतिहास इस तरह है कि जो गुरु नानक पातशाह जी छोटी अवस्था में सन तो घर वाले माता जी के पिता जी उन्होंने देखिया कि हम इस आप किसी स्कूली तालीम दे रहे किसी के कोल पढ़ने पाइए क्योंकि गुरु पातशाह जी आप सब कुछ जानते सन वो हमेशा ही बड़े अपने शांत सुभा दे विच परमात्मा की रजा के रहते सन तो बहुत बोलिया नहीं सी करते बहुत घट बोले सन तो मेहता कालू जी ने एक बंदे का जो कि इतने के घर लागे आप दर्शन करेंगे उस दिन इतने आके दसिया तो उन्हें पूछा कि असं बच्चे को बच्चे फर्द पाया है तो उन्होंने गुरु नानक पातशाह जी बंदे के कोल फर्द वास्ते चिट्ठे भेजा जो कि अपनी दुनियावी भेजा है उस लैन वास्ते पर सच्चे पातशाह आप जानी जान सन उन्होंने आप उन्होंने तो की पढ़ना से उन्होंने भी पढ़ा दिता जिस तरह के उन्होंने एक ओम शब्द जोड़ा से लिखा पर क्योंकि पंडित ने जो उदों तक एक ओम तक ये चलता से उदू नहीं सी गुरु नानक पातशाह जी ने अपने उसके उपर का जो है उपर इस तरह करके आई ना लाई वो उत्ते पा दी तो उन्होंने पूछा पाते कि इसका की अर्थ है जो वो पढ़ा रहे थे उस गुरु सूर साहब ने सवाल कर दिता कि इसका की अर्थ है तो उसू अर्थ नहीं आया कि वह की अर्थ दस सके लेकिन गुरु साहब ने फिर उस ये तरीका कढ़िया नहीं कि तुम जो पढ़ाते हो वो सही नहीं असल पढ़ाई में यह है कि इसका ना जो है एक वो ओंकार वो आकार पर परमात्मा जो है वो एक है तो इस तरह पांधे आप पढ़ने को पढ़ने की बजाय पांधे सच की सिक्ख्या जी उसका उपदेश दिता तो हम उसका जीवन जोड़ा से सफल किया पति साहब गुरुद्वारा इसे ना ही चल रहा है कि गुरु नानक पातशाह जी इतने उस पांधे को पढ़ने वास्ते आए सर तो वो पांधा उधर का घर पिछले पास तरफ दर्शन करेंगे अपने को टाइम थोड़ा करके अपने संखेप रूप में ही थोड़ा थोड़ा दसिया करना गुरुद्वारा साहब ताकि आप ये पता लगे गुरुद्वारा साहब है वाहेगुरु जी का खालसा वाहेगुरु जी की फतेह सतसंग जी जिस जगह दर्शन कर जा रहे हो उस पांधे का घर सी इतने जिसे गुरु नानक पातशाह जी ने इस दुनियावी विद्या का उपदेश देने की कोशिश की गुरु नानक पातशाह जी को आप सिक्ख्या लेके अपना जीवन सफल किया जल्दी जाओ तो बह के नापी लगे तो लागे जा
दर्शन कर रहे हो। इस स्थान का नाम जो है वह बालीला गुरद्वारा साहब है। गुरु नानक पातशाह जी छोटी अवस्था के जदों अपने संगी साथियों ने खेलिया कर रहे सन तो जन्म स्थान तो शुरू हो के इधरले पासे खेलते खेलते इतने आ के अपने साथियों के खेलिया करते सन। तो हर बचपन के कई तरह के इस स्थान के उ छोटे छोटे चोर दिखाते दिखाए सन। या तो बहुत सारिया संत प्रभावित हो गए, उन्होंने पता लग गया कि कोई बहार शख्सियत है, बहार आत्मा है जो कि परमात्मा वालों भेजी गई है। तो बार छोटा जहा बार धार बार नहीं है, ये एक बहुत उच्ची अवस्था वाले महापुरुष हैं। सो लोगों ने इतने ही गुरु उस वे तो बहुत सारी जानकारी हो गई सी कि गुरु नानक पातशाह जी ने इतने अवतार धार के जिन्होंने बहुत सारे ऐसे जे कार्य कर रहे हैं जिन्होंने लोगों का करतार करना है, दुनिया का जीवन सफला करना है। सो यह स्थान जो है बाल लीला इसका नाम है। ये जो गुरुद्वारा साहब बनाए गए ये सारे तकरीबन गुरु अपने महाराजा रणजीत सिंह के राजकाल के जो कि उन्होंने ये तकरीबन गुरुद्वारा साहब की उसारी की है। Thank you.
ਫਤਿਹ ਜਪੋ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਜੇ ਵਾਹਿਗੁਰੂ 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 ਜੇ ਸਤਨਾਮ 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 ਵਾਹਿਗੁਰੂ ਵਾਹਿਗੁਰੂ ਸਤਨਾਮ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਗੁਰੂ ਸਾਹਿਬ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਜਿੱਦਾਂ ਕਿ ਪਿੱਛੋਂ ਪੱਟੀ ਸਾਹਿਬ ਗੁਰਦੁਆਰਾ ਬਾਲੀਲਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆਏ ਹੋ, ਹੁਣ ਤੁਸੀਂ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ ਜਿਹੜਾ ਕਿ ਨਾਂ ਤੰਬੂ ਸਾਹਿਬ ਗੁਰਦੁਆਰਾ ਹੈ। ਇਹ ਉਹ ਗੁਰਦੁਆਰਾ ਸਾਹਿਬ ਹੈ ਜਿਸ ਤਰ੍ਹਾਂ ਕਿ ਪਿੱਛੇ ਆਪਾਂ ਪਹਿਲਾਂ ਜਿਹੜਾ ਕਿ ਕੱਲ੍ਹ ਜਦੋਂ ਆਪਾਂ ਦਰਸ਼ਨ ਕਰਕੇ ਸੱਚਾ ਸੌਦਾ ਸਾਹਿਬ ਦੇ, ਜਦੋਂ ਉੱਥੋਂ ਗੁਰੂ ਨਾਨਕ ਪਾਤਸ਼ਾਹ ਜੀ ਸੱਚਾ ਸੌਦਾ ਭੁੱਖੇ ਸਾਧੂਆਂ ਨੂੰ ਪ੍ਰਸ਼ਾਦਾ ਛਕਾ ਕੇ ਆਉਂਦੀ ਆਪਣੇ ਜੋ ਲੰਗਰ ਦੀ ਪ੍ਰਥਾ ਨੂੰ ਚਾਲੂ ਕਰਕੇ ਆਏ ਸਨ, ਤਾਂ ਵਾਪਸ ਆਉਂਦੇ ਸਮੇਂ ਇੱਥੇ ਅੜ ਗਏ ਸਨ। ਇੱਥੇ ਉਸ ਸਮੇਂ ਜਦੋਂ ਕਿ ਭਾਈ ਬਾਲਾ ਜੀ ਉਹਨਾਂ ਦੇ ਨਾਲ ਸਨ, ਕਿਉਂਕਿ ਪਿੱਛੇ ਵਿਸ਼ਾ ਕਰਕੇ ਦੱਸਿਆ ਗਿਆ ਸੀਗਾ ਅਤੇ ਮਰਦਾਨਾ ਜੀ ਵੀ ਨਾਲ ਸਨ, ਨਹੀਂ ਭਾਈ ਬਾਲਾ ਜੀ ਉਹਨਾਂ ਦੇ ਨਾਲ ਸਨ ਉਸ ਵੇਲੇ, ਉਹ ਇੱਥੇ ਆਏ ਸਨ। ਇੱਥੇ ਆ ਕੇ ਉਹਨਾਂ ਨੇ ਬਾਲੇ ਜੀ ਨੇ ਬਰਦਾਸ਼ਤ ਕੀਤੀ ਸੀ ਕਿ ਜੇ ਕਿਸੇ ਦਾ ਘਰ ਜਾ ਕੇ ਦੱਸਿਆ ਤਾਂ ਸ਼ੋਰ ਸ਼ਾਹ ਦਾ ਪਿਤਾ ਜੀ ਉਹ ਤਾਇਆ ਜੀ ਸਾਦੇ ਸਨ ਮਹਿਤਾ ਕਾਲੂ ਜੀ ਨੂੰ, ਉਹ ਕਿਹਾ ਵੀ ਤਾਇਆ ਜੀ ਸ਼ਾਇਦ ਗੁੱਸੇ ਹੋਣਗੇ ਕਿ ਅਸੀਂ ਉਹਨਾਂ ਨੂੰ ਇਹ ਜਿਹੜਾ ਵਪਾਰ ਕਰਕੇ ਆਏ ਹਾਂ ਜਿਹੜਾ ਕਿ ਸੱਚਾ ਸੌਦਾ ਕਰਕੇ ਆਇਆ ਉਹਨਾਂ ਨੂੰ ਚੰਗਾ ਨਾ ਲੱਗੇ, ਕਿਉਂਕਿ ਉਹਨਾਂ ਨੇ ਸਮਝ ਲਿਆ ਕਿ ਉਹਨਾਂ ਦੀ ਜਿਹੜੀ ਜਾਇਦਾਦ ਸੀ ਉਹਨਾਂ ਦੀ ਬੜਾ ਹੀ ਪੂੰਜੀ ਸੀ ਉਹ ਰੁੜ ਗਈ ਹੈ। ਇਸ ਕਰਕੇ ਉਹ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਇਸ ਪਾਸੇ ਆ ਜਿਹੜਾ ਇੱਧਰ ਐਸ ਦੇ ਜੰਗਲ ਦੇ ਵਾਂਗਰ ਇੱਕ ਝੰਡ ਹੁੰਦਾ ਸੀ ਬਹੁਤ ਵੱਡਾ ਬਣਾਦਾ, ਹੋਰ ਸਾਰੇ ਕਈ ਤਰ੍ਹਾਂ ਦੇ ਦਰਖਤ ਇੱਥੇ ਸਨ, ਉਹ ਇੱਥੇ ਬਣਦਾ ਇੱਧਰਲੇ ਪਾਸੇ ਬਣਦਾ ਹੈ ਬਹੁਤ ਗੁੱਸੇ ਵਿੱਚ ਆਏ ਤਾਂ ਉੱਥੇ ਪਿੱਛੇ ਅਦਾਲਤ ਕਰ ਲੈ ਕੇ ਆਈਏ ਬਾਲਾ ਜੀ ਆ ਰਹੇ ਸਨ, ਉੱਥੇ ਮਹਿਤਾ ਜੀ ਆ ਰਹੇ ਸਨ, ਮਾਤਾ ਤ੍ਰਿਪਤਾ ਜੀ ਅਤੇ ਨਾਲ ਬੇਬੇ ਨਾਨਕੀ ਜੀ ਵੀ ਉਸੇ ਵੇਲੇ ਮਗਰ ਆ ਰਹੇ ਸਨ। ਇੱਥੇ ਆ ਕੇ ਜਦੋਂ ਉਹਨਾਂ ਨੂੰ ਬਾਜ ਮਾਰੀ ਕਿ ਨਾਨਕ ਉੱਠ, ਤਾਂ ਉਹਨਾਂ ਨੇ ਅੱਖਾਂ ਖੋਲੀਆਂ ਅਤੇ ਕੋਈ ਸਮਾਧੀ ਲਾ ਕੇ ਬੈਠੇ ਸਨ ਇਸ ਬੰਨ ਦੇ ਥੱਲੇ, ਆਪਾਂ ਦਰਸ਼ਨ ਕਰਾਂਗੇ ਇੱਥੋਂ ਨਿਕਲ ਕੇ ਬਾਹਰ ਜਾ ਕੇ, ਤਾਂ ਉਹ ਉੱਥੋਂ ਉਹਨੇ ਅੱਖਾਂ ਬੈਠ ਕੇ ਬਨੈਰੀਆ ਪਿਲਾਉਣ ਦੀ ਕੋਸ਼ਿਸ਼ ਕੀਤੀ ਆਪਣੇ ਪਿਤਾ ਜੀ ਦੇ ਸਤਿਕਾਰ ਦੇ ਵਿੱਚ, ਤਾਂ ਉਹਨੇ ਕਿਹਾ ਰਹਿ ਅਤੇ ਪਖੰਡਬਾਜ਼ੀ ਨਾ ਕਰ। ਤਾਂ ਉਹਨਾਂ ਨੇ ਉੱਥੇ ਕਿਹਾ ਕਿੱਥੇ ਪੈਸੇ ਕਿਹੜੇ ਆ ਮੇਰੇ, ਤੈਨੂੰ 20 ਰੁਪਏ ਦਿੱਤੇ ਸੀ ਉਹਦਾ ਕੀ ਵਪਾਰ ਕਰਕੇ ਆਇਆ ਹੋਇਆ, ਕਿੱਥੇ ਪੈਸੇ ਲਾਇਆ ਅਤੇ ਕੀ ਉਹ ਕੀ ਕਰਕੇ ਆਇਆ ਉਹਨਾਂ ਦਾ। ਉਹਨੇ ਦੱਸਿਆ ਕਿ ਅਸੀਂ ਪਿਤਾ ਜੀ ਸੱਚਾ ਸੌਦਾ ਕਰਕੇ ਆ, ਦੁਨੀਆਂ ਦੇ ਝੂਠੇ ਸਾਰੇ ਵਪਾਰ ਇਹ ਸਾਰੇ ਦਰਿਆਵੀ ਵਪਾਰ ਦੇ ਝੂਠੇ ਆ ਜਿਹੜੇ ਕੋਈ ਫਾਇਦਾ ਨਹੀਂ, ਅਸੀਂ ਉਹ ਸੱਚਾ ਸੌਦਾ ਕਰਕੇ ਆ ਜਿਹੜਾ ਆਪਣੀ ਦਰਗਾਹ ਦੇ ਵਿੱਚ ਜਾ ਕੇ ਆਪਾਂ ਨੂੰ ਫਾਇਦਾ ਹੋਵੇਗਾ।
ਤਾਂ ਉਹਨਾਂ ਨੇ ਦੱਸਿਆ ਵੀ ਭੁੱਖੇ ਸਾਧੂ ਨੂੰ ਪ੍ਰਸ਼ਾਦਾ ਛਕਾ ਲਿਆ ਤਾਂ ਉਹਨਾਂ ਨੇ ਚਪੇੜ ਮਾਰ ਦਿੱਤੀ ਅਤੇ ਬੀਬੇ ਨਾਨਕੀ ਨੇ ਹੱਥ ਪਰ ਦੇਖਿਆ ਸੀ ਕਿ ਤੂੰ ਦਰਪੇਸ਼ ਅਤੇ ਕਹਿੰਦੀ ਇੱਕ ਹੱਥ ਉਠਾਇਆ ਪਿਤਾ ਜੀ ਉਹ ਨਾਨਕ ਤੁਹਾਡਾ ਪੁੱਤਰ ਨਹੀਂ ਅਤੇ ਗੁਰੂ ਨਾਨਕ ਪਾਤਸ਼ਾਹ ਅਕਾਲ ਤਖਤ ਦਾ ਰੂਪ ਹਨ ਤੁਹਾਨੂੰ ਇਹਨਾਂ ਦੇ ਹੱਥ ਵਿੱਚ ਲਾਉਣਾ ਚਾਹੀਦਾ ਸੋ ਇਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬਿਠਾ ਕੇ ਚਲੋ ਘਰ ਲੈ ਕੇ ਗਏ ਸਨ ਅਤੇ ਉਸ ਸਥਾਨ ਦਾ ਨਾਂ ਤੰਬੂ ਸਾਹਿਬ ਹੈ दर्शन करांगे ये तंबू साहब गुरुद्वारा है ये तो अभी आप दूसरे गुरुद्वारा साहब दर्शन करते हैं आओ आप उस द्वार के दर्शन करिए जिथे गुरु नानक पातशाह जी विराजे साहब वाहेगुरु जी का खालसा लेकिन यह असी दुनियावी लोग जो असं सोने भी सोहना बनाइए सोहना लेकिन जी कुदरती सौपनता होंगी है वह खराब कर देने लेकिन आ जो पिछले पास सारी जी इन्नी सोहनी सीनरी होंगी सी बहुत ही वधिया लेकिन हम इन पट के इतों अपने आप सोहना बनाने की कोशिश करते लेकिन सारा मतलब मैं कह नहीं सकता वो इन्ना खराब कर दिता इन्हें देख के मन खुश हों कि यहोजे स्थान पर आ गए गुरु नानक पातशाह जी ने आसन लाए और इतने भाग लाए इस धरती जिते आप दर्शन कर रहे हैं ये तंबू साहब गुरद्वारा इसे की याद में बनाया हाँ असल में यह स्थान से गुरु नानक पातशाह जी ने आगे आसन लाए वाहेगुरु जी का एक मिनट मैनू माड़ी खबर ही कर लैन देखो दर्शन किए हैं कहते हैं नहंगा की चौनी साडे नाल संबंध 1920 तो बाद पिया जो 1920 का दहान नानकाना साहब का साका वरत्या ना महंत नारायणू ने जोड़े कि अपने गुंडे रखे उन्होंने को भाई लक्ष्मण सिंह जी उन्होंने जथे के उत्ते हमला करके उन्होंने सारे जथे में शहीद कर दिता से वो आप जितने जन्म स्थान से दर्शन किए खूह साहब भी एक पासे है ना जंड साहब पिछले पासे शहीद किए उस बाद फिर जो अमृतसर जो सिंह पता लगता है गुरु की फौज लाडली फौज जो आप कहने निहंग सिंह वो फिर अमृतसर तो आए अमृतसर तो आ के जो अपने फौजी फौजी लाह के लाह आए ना घोड़िया से उन्हें इतने आकर डेरा लाया पहला इतने डेरा ला के इतने बैठ के अन्न पानी छा के फिर अगे जाया करते सन फिर उन्होंने पै गए सब तो पहला उदो अमृतसर वालों आना इतने ठहरना इतों ठहर के अगर दर्शन करते जाके फिर वापस उन्होंने इतने अन्न पानी छा के फिर वापस जाया करते सन इसलिए इस तरह नहंगा की छोड़ी पै गया इस संबंध अपने नाल इतना है सो वाहेगुरु जी का खालसा वाहेगुरू जी की फतेह।
ਬ੍ਰਿਛਾ ਜਿਹਦੇ ਨਾਲ ਛੇਵੇਂ ਗੁਰੂ ਨੇ ਕਸ਼ਮੀਰ ਤੋਂ ਵਾਪਸ ਆਉਂਦੇ ਹੋਣ ਸ਼ਹੀਦ ਕਰ ਦਿੱਤਾ ਗਿਆ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਕਸ਼ਮੀਰ ਦੇ ਦੌਰੇ ਤੇ ਗਏ ਸਨ, ਉਧਰੋਂ ਹੁੰਦੇ ਹੋਏ ਮੁੜ ਕੇ ਇੱਥੇ ਪਧਾਰੇ ਸਨ ਤੇ ਉਹਨਾਂ ਨੇ ਇਸ ਸਥਾਨ ਤੇ ਅੱਗੇ ਆਸਣ ਲਾਏ ਸੀ। ਸਿੱਖ ਸੰਗਤਾਂ ਜਿਹੜੇ ਸਿੱਖ ਫੌਜੀ ਰੂਪ ਦੇ ਵਿੱਚ ਨਾਲ ਸੀ ਉਹਨਾਂ ਦੇ ਘੋੜੇ ਵੀ ਤਾਂ ਉਹ ਆਪਣਾ ਘੋੜਾ ਗੁਰੂ ਸਾਹਿਬ ਨੇ ਇੱਥੇ ਜੰਡ ਦਾ ਇੱਕ ਦਰਖਤ ਸੀ ਉਹਦੇ ਨਾਲ ਬੰਨਿਆ ਸੀ। ਉਸ ਜੰਡ ਦੇ ਦਰਖਤ ਉਹ ਟਾਹਣਾ ਜਿਹੜਾ ਜਿਹਦੇ ਨਾਲ ਘੋੜੇ ਬੰਨੇ ਗਏ ਸੀ ਉਹ ਉੱਪਰ ਸ਼ੀਸ਼ੇ ਦੇ ਵਿੱਚ ਜਿੱਥੇ ਦਰਸ਼ਨ ਕਰਕੇ ਆਏ ਉਹ ਇਹਨਾਂ ਨੇ ਇੱਥੇ ਜਿਹੜੇ ਪ੍ਰਬੰਧਕ ਆ ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਜਿਹਨਾਂ ਦਰਬਦਾਰ ਉਹ ਇੱਥੇ ਸੇਵਾ ਕਰਦੇ ਆਉਂਦੇ ਆ ਉਹਨਾਂ ਨੂੰ ਉਸੇ ਤਰ੍ਹਾਂ ਉਹ ਸਾਂਭ ਕੇ ਰੱਖਿਆ ਹੋਇਆ। ਜਦੋਂ ਸੰਗਤਾਂ ਆਉਂਦੀਆਂ ਹਨ ਉਹਦੇ ਦਰਸ਼ਨ ਕਰਕੇ ਟਾਹਣੇ ਦੇ ਵੀ ਆਪਣਾ ਜੀਵਨ ਸਫਲ ਕਰਦੀਆਂ ਹਨ। ਇਹ ਦੋਨੋਂ ਗੁਰਦੁਆਰਾ ਸਾਹਿਬ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਹੈ, ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਇੱਥੇ ਗੁਰਦੁਆਰਾ ਮਾਲਦੀ ਸਾਹਿਬ ਜਾਣਾ ਹੈ।
ਗੁਰੂ ਸਾਜਣ ਵਿੱਚ ਗੁਰੂ ਸਾਹਿਬ ਸਿੰਘ ਜੀ ਜਿੱਦਾਂ ਆਪ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਕਾਲ ਦੇ ਨਾਲ ਸੰਬੰਧਿਤ ਗੁਰਧਾਮਾਂ ਦੇ ਦਰਸ਼ਨ ਪਿੱਛੋਂ ਕਰਦੇ ਆ ਰਹੇ ਹੋ ਇਹ ਗੁਰਦੁਆਰਾ ਸਾਹਿਬ ਦਾ ਨਾਂ ਜੋ ਹੈ ਮਾਲਦੀ ਸਾਹਿਬ ਹੈ ਇਹ ਉਹ ਸਥਾਨ ਹੈ ਜਦੋਂ ਮਾਤਾ ਤ੍ਰਿਪਤਾ ਜੀ ਅਤੇ ਮਹਿਤਾ ਕਾਲੂ ਜੀ ਉਹਨਾਂ ਨੇ ਦੇਖਿਆ ਕਿ ਗੁਰੂ ਨਾਨਕ ਦੇਵ ਜੀ ਦਾ ਜੋ ਮਨ ਹੈ ਇਹ ਨਾ ਤਾਂ ਪੜ੍ਹਾਈ ਵੱਲ ਲੱਗਦਾ ਹੈ ਨਾ ਵਪਾਰ ਵੱਲ ਲੱਗਦਾ ਹੈ ਕਿਸੇ ਪਾਸਿਆਂ ਨੇ ਜਾਂਦਾ ਉਹਨਾਂ ਨੇ ਆਪਣੇ ਪਸ਼ੂ ਡੰਗਰ ਜੋ ਮਾਲ ਹੈ ਉਹਨੂੰ ਸਾਰੇ ਚਾਰ ਕੇ ਲਿਆਇਆ ਕਰੋ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਹ ਉਹਨੇ ਆਪਣੇ ਮੱਝਾਂ ਜੋ ਸੀਗੀਆਂ ਮਾਲ ਜਿੰਨਾ ਵੀ ਸੀਗਾ ਉਹ ਲਿਆ ਕੇ ਇੱਥੇ ਆ ਕੇ ਛੱਡ ਦਿੰਦੇ ਤਾਂ ਇੱਥੇ ਆਪ ਲੰਮੇ ਪੈ ਜਾਂਦੇ ਤਾਂ ਭਗਤੀ ਵਿੱਚ ਲੀਨ ਹੋ ਜਾਂਦੇ ਨੇ ਤਾਂ ਉਹ ਆਪਣੀ ਭਗਤੀ ਕਰਦੇ ਨੇ ਅਤੇ ਮੱਝਾਂ ਜੋ ਡੰਗਰ ਸੀ ਮਾਲ ਸਾਰਾ ਇੱਥੇ ਚੌਕ ਕੇ ਫਿਰ ਜਦੋਂ ਛਾਵਾਂ ਪੈਂਦੀਆਂ ਤਾਂ ਉਹਨੂੰ ਵਾਪਸ ਲੈ ਜਾਂਦੇ ਸਨ ਇੱਕ ਵਾਰ ਵਾਕਿਆ ਇੱਦਾਂ ਹੋਇਆ ਕਿ ਜਦੋਂ ਇੱਥੇ ਆਏ ਹੋਏ ਸਨ ਉਹ ਇੱਥੇ ਸਮਾਧੀ ਲਾ ਕੇ ਬੈਠੇ ਸਨ ਅਤੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਮਾਲ ਡੰਗਰ ਸੀ ਜਿੰਨਾ ਵੀ ਉਹ ਸਾਰਾ ਇੱਧਰ ਹੁੰਦਾ ਹੁੰਦਾ ਅੱਗੇ ਅਤੇ ਵੱਧਦਾ ਗਿਆ ਅਤੇ ਕਹਾ ਰਾਏ ਬੁਲਾਰ ਦੇ ਖੇਤਾਂ ਵਿੱਚ ਜਾ ਕੇ ਉੱਥੇ ਉਹਨਾਂ ਨੇ ਕਾਫੀ ਉਜਾੜਾ ਕਰ ਦਿੱਤਾ ਤਾਂ ਕਿਸੇ ਨੇ ਸ਼ਿਕਾਇਤ ਕੀਤੀ ਜਾ ਕੇ ਵੀ ਤੁਹਾਡੇ ਜਿਹੜੇ ਖੇਤ ਆ ਉਹ ਨਾਨਕ ਦੀਆਂ ਮੱਝਾਂ ਨੇ ਉਜਾੜ ਦਿੱਤੇ ਹਨ ਤਾਂ ਉਹਨਾਂ ਨੇ ਜਦੋਂ ਆ ਕੇ ਦੇਖਿਆ ਤਾਂ ਉਹ ਇਸ ਸਥਾਨ 'ਤੇ ਪੈਸੇ ਦਿੱਤਾ ਪਿਛਲੇ ਪਾਸੇ ਤੁਸੀਂ ਦੇਖੋਗੇ ਜਾ ਕੇ ਥੋੜ੍ਹੀ ਜਿਹੀ ਜਗ੍ਹਾ ਬਣੀ ਹੋਈ ਹੈ ਆਧਾਰ ਹੀ ਉਹ ਜੜ ਦਾ ਸਥਾਨ ਹੈ ਜੜ ਦਾ ਦਰਖਤ ਹੈ ਜਿਹਦੇ ਥੱਲੇ ਨਿਕਲ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਸੂਰਜ ਜਿਹੜਾ ਸੀ ਢਲ ਗਿਆ ਦੂਜੇ ਪਾਸੇ ਚਲੇ ਗਿਆ ਅਤੇ ਉਹਦਾ ਜਿਹੜਾ ਜਿਹੜੀ ਧੁੱਪ ਸੀ ਉਹ ਸਿੱਧੀ ਉਹਨਾਂ ਦੇ ਚਿਹਰੇ 'ਤੇ ਪੈਣ ਲੱਗ ਪਈ ਅਤੇ ਉੱਥੋਂ ਸੱਤ ਨਿਕਲ ਕੇ ਇਸ ਜੜ ਦੇ ਵਿੱਚ ਉਹਨਾਂ ਉਹਨੇ ਆ ਕੇ ਪਹੁੰਚ ਕਰ ਦਿੱਤੀ ਅਤੇ ਉਹਦੇ 'ਤੇ ਛਾਂ ਕਰ ਦਿੱਤੀ ਸੀ ਉਹ ਛਾਂ ਜਿਹੜੀ ਸਭ ਸ਼ਹਿਰ ਦਾ ਸਥਾਨ ਗੋਆ ਪਰਲੇ ਪਾਸੇ ਆ ਅਤੇ ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਪਹਿਲਾਂ ਸਮਾਧੀ ਲਾ ਕੇ ਉਸ ਅਕਾਲਪੁਰ ਪਰਮਾਤਮਾ ਦਾ ਧੰਨਵਾਦ ਕਰਦੇ ਰਹੇ ਜੀ ਨਾਲ ਉਹਨਾਂ ਦੀ ਆਰਾਧਨਾ ਕਰਦੇ ਰਹੇ ਇਸ ਤਰ੍ਹਾਂ ਉਹ ਮਾਲ ਦੀ ਸਾਰਾ ਕਿਉਂਕਿ ਉੱਥੇ ਮਾਲ ਚਲਾਇਆ ਕਰਦੇ ਸਨ ਆ ਕੇ ਇਸ ਕਰਕੇ ਇਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਹੁਣ ਆਪਾਂ ਜੜ ਦੇ ਦਰਸ਼ਨ ਕਰਕੇ ਕਈ ਬੀਬੀਆਂ ਦਾ ਖੰਡਾ ਖਿਆਲ ਅਤੇ ਉਹ ਜੜ ਦੇ ਥੱਲੇ ਦੀ ਜਗ੍ਹਾ ਬਣੀ ਹੈ ਉਹਦੇ ਵਿੱਚ ਡੰਗੀਏ ਜੇ ਕਿਸੇ ਡੰਗਣ ਹੋਵੇ ਤਾਂ ਵਿਸ਼ਾ ਕਰਨਗੇ ਜੇ ਨਹੀਂ ਡੰਗ ਸਕਦਾ ਉਹ ਰਾਹ ਲੈਣਗੇ ਕਿਉਂਕਿ ਬਹੁਤ ਹੀ ਸੁਹਾਵਣੀ ਜਿਹੀ ਚੀਜ਼ ਬਣੀ ਹੋਈ ਹੈ ਇਸ ਕਰਕੇ ਤੁਸੀਂ ਆਪਾਂ ਹੁਣ ਇਹਦੇ ਦਰਸ਼ਨ ਕਰਕੇ ਦੂ ਮੋਹਰੇ ਕੈਰਾ ਸਾਹਿਬ ਆ ਜਾਣਾ ਹੈ ਜਿੱਥੇ ਜਾ ਕੇ ਮੱਝਾਂ ਨੇ ਉਜਾੜਾ ਕੀਤਾ ਸੀ ਉਹ ਸਾਰੇ ਦਰਸ਼ਨ ਕਰਕੇ ਆਪਾਂ ਵਾਪਸ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਇਹ ਉਹ ਜਗ੍ਹਾ ਹੈ ਜੀ ਇੱਥੇ ਗੁਰੂ ਪਾਸ਼ਾ ਜੀ ਲੰਮੇ ਪੈ ਇੱਥੇ ਜਾ ਕੇ ਬਣਾਈ ਤਾਂ ਗੋਡੇ ਗੜਾਓ ਗੋਡੇ
ਲੱਗ ਪੈਂਦੇ ਸਨ ਤੇ ਮਾਲ ਡੰਗਰ ਜਿਹੜਾ ਉੱਥੇ ਚੱਲਦਾ ਚੱਲਦਾ ਇੱਕ ਵਾਰ ਇਹ ਰਾਏ ਬਨਾਰ ਦਾ ਜਿਹੜਾ ਸਾਰਾ ਇਲਾਕਾ ਰਾਏ ਬਨਾਰ ਜਿਹੜਾ ਇੱਥੇ ਚੌਧਰੀ ਸੀ ਉਹਦਾ ਸੀ ਤੇ ਇਸ ਕਰਕੇ ਉਹਦੇ ਹੀ ਖੇਤ ਇੱਥੇ ਬੀਜੇ ਹੋਏ ਸਨ ਤਾਂ ਉਹ ਮਾਲ ਡੰਗਰ ਉੱਥੋਂ ਮੱਝਾਂ ਗਈਆਂ ਚੱਲਦੇ ਚਾਰਦੀਆਂ ਚੱਲਦੀਆਂ ਇੱਧਰ ਆ ਗਈਆਂ ਇੱਥੇ ਆ ਕੇ ਉਹਨਾਂ ਨੇ ਕਾਫੀ ਜਿਹੜਾ ਉਹਦਾ ਖੇਤ ਸੀਗਾ ਖੇਤ ਦੇ ਵਿੱਚੋਂ ਚਾਰਾ ਚਰਿਆ ਤਾਂ ਕਿਸੇ ਨੇ ਜਾ ਕੇ ਸ਼ਿਕਾਇਤ ਕੀਤੀ ਕਿ ਨਾਨਕ ਦੇ ਡੰਗਰ ਜਿਹੜੇ ਹਨ ਉਹ ਆਪ ਜਿਹੜਾ ਖੇਤ ਉਜਾੜ ਰਹੇ ਹਨ ਕੋਈ ਉਹਨਾਂ ਨੂੰ ਸਾਂਭਣ ਵਾਲਾ ਉੱਥੇ ਨਹੀਂ ਹੈ ਤਾਂ ਰਾਏ ਬਨਾਰ ਨੇ ਜਦੋਂ ਆ ਕੇ ਪਹਿਲਾਂ ਉੱਥੇ ਮਾਲਦੀ ਸਾਹਿਬ ਦੇ ਦਰਸ਼ਨ ਕੀਤੇ ਗੁਰੂ ਨਾਨਕ ਪਾਤਸ਼ਾਹ ਦਾ ਕੌਤਕ ਦੇਖਿਆ ਕਿ ਸੰਤ ਨੇ ਉਹਨਾਂ ਨੂੰ ਇਸ਼ਾਰਾ ਕੀਤੀ ਹੋਈ ਹੈ ਅਤੇ ਜਿਹੜਾ ਧੋਪਿਆ ਸਾਰੀ ਉਹਨਾਂ ਦੇ ਸਰੀਰ 'ਤੇ ਪੈ ਰਹੀ ਸੀ ਤਾਂ ਉੱਥੋਂ ਦੇਖ ਕੇ ਅਚਾਰਜ ਰਹਿ ਗਿਆ ਕਿ ਇਹਦਾ ਕੋਈ ਮਹਾਨ ਸ਼ਕਤੀ ਹੈ ਤਾਂ ਉਹ ਉੱਥੋਂ ਚੱਲ ਕੇ ਜਦੋਂ ਮੁੜ ਕੇ ਆ ਕੇ ਇੱਥੇ ਆਇਆ ਇੱਥੇ ਆ ਕੇ ਉਹਨੇ ਦੇਖਿਆ ਕਿ ਉਹਦਾ ਖੇਤ ਜਿਹੜਾ ਸੀ ਪਹਿਲਾਂ ਨਾਲੋਂ ਵੀ ਜ਼ਿਆਦਾ ਹਰਿਆ ਭਰਿਆ ਸੀ ਉਹ ਜਿਹੜੇ ਤੁਸੀਂ ਦੋ ਥਾਂ ਦੇਖਦੇ ਹੋ ਨਾ ਘਾਹ ਵਾਲੇ ਉਹ ਸਾਰੇ ਉਹੀ ਉਹ ਨਿਸ਼ਾਨੀ ਹੈ ਉਦੋਂ ਦੀ ਕਿ ਉਹ ਘਾਹ ਜਿਹੜਾ ਉਦੋਂ ਦਾ ਖੇਤ ਦੀ ਜਿਹੜੀ ਨਿਸ਼ਾਨੀ ਹੈ ਵੀ ਇੱਥੇ ਖੇਤ ਜਿਹਦਾ ਸੀ ਹਰਿਆ ਭਰਿਆ ਇਸੇ ਤਰ੍ਹਾਂ ਹੋ ਗਿਆ ਅਤੇ ਘਾਹ ਕਦੀ ਸੁੱਕਦਾ ਨਹੀਂ ਉਹ ਜਿਹੜਾ ਹੈ ਇਸ ਕਰਕੇ ਇਹਦਾ ਨਾਂ ਕੈਰਾ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਂ ਹੈ ਕਿਉਂਕਿ ਕੈਰਾ ਕੈਰੇ ਦੀ ਸ਼ਕਲ ਵਿੱਚ ਉਹ ਦੋ ਬਣੇ ਹੋਏ ਹਨ ਉਹਦੇ ਥਾਂ ਬਣਾਏ ਨੇ ਇਸ ਕਰਕੇ ਇਹਦਾ ਨਾਂ ਕੈਰਾ ਸਾਹਿਬ ਹੈ ਕੈਰਾ ਸਾਹਿਬ ਜਿਹੜਾ ਆਪਣਾ ਅੱਜ ਦੀ ਯਾਤਰਾ ਦਾ ਜਿਹੜਾ ਅਖੀਰ ਜਿਹੜਾ ਹੈਗਾ ਸਥਾਨ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਸ਼ਹਿਰ ਦੇ ਵਿੱਚ ਅੱਠ ਸਥਾਨ ਹਨ ਜਿੱਦਾਂ ਜਨਮ ਸਥਾਨ ਤੋਂ ਲੈ ਕੇ ਪੱਟੀ ਸਾਹਿਬ ਪੱਟੀ ਸਾਹਿਬ ਤੋਂ ਬਾਲੀਲਾ ਤੰਬੂ ਸਾਹਿਬ ਤੰਬੂ ਸਾਹਿਬ ਤੋਂ ਨਿਹੰਗਾਂ ਦੀ ਛਾਉਣੀ ਆ ਜਾਂਦੀ ਹੈ ਮੋਹਰੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਥਾਨ
ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਸਥਾਨ ਹੈ ਉਹ, ਤੇ ਉਹਦੇ ਬਾਅਦ ਮਾਲਦੀ ਸਾਹਿਬ ਤੇ ਕੈਰਾ ਸਾਹਿਬ, ਇਹ ਦਰਸ਼ਨ ਆਪਾਂ ਦਰਖਾਰਾ ਸਾਹਿਬ ਦੇ ਗੁਰਧਾਮਾਂ ਦੀ ਯਾਤਰਾ ਇੱਥੇ ਅੱਗੇ ਸੰਪੂਰਨ ਹੋ ਜਾਂਦੀ ਹੈ। ਆਪਾਂ ਹੁਣ ਇੱਥੋਂ ਵਾਪਸ ਉੱਥੇ ਜਾਣਾ, ਜਿਹੜੀਆਂ ਭੈਣਾਂ ਬੀਬੀਆਂ ਨਹੀਂ ਚੱਲ ਸਕਣਗੀਆਂ ਹੁਣ ਤੁਰ ਕੇ ਨਹੀਂ ਜਾ ਸਕਦੀਆਂ, ਉਹ ਟੈਂਪੂ ਵਾਲੇ ਵਿੱਚ ਬੈਠ ਜਾਣ, ਅਤੇ ਜਿਹੜੀਆਂ ਚੱਲ ਸਕਦੀਆਂ ਜਾ ਕੇ ਤੁਰ ਕੇ ਹੀ ਜਾਣਾ, ਉਹਨਾਂ ਦੀ ਆਪਣੀ ਖੁਸ਼ੀ ਹੈ। ਅਤੇ ਜਾ ਕੇ ਆਪਾਂ ਨੇ ਉੱਥੇ ਲੰਗਰ ਦੇ ਵਿੱਚ ਚਾਹ ਪਾਣੀ ਦਾ ਅਤੇ ਜਲੇਬੀਆਂ ਦਾ ਹੁਣ ਲੰਗਰ ਸ਼ੁਰੂ ਹੋਇਆ ਹੋਣਾ ਹੈ, ਅਤੇ ਉਹਦੇ ਵਿੱਚ ਆਪਾਂ ਸਾਰਾ ਸੇਵਾ ਜਿੰਨੀ ਵੀ ਹੋ ਸਕਦੀ ਕਰ ਰਹੀ ਹੈ। ਨੌਜਵਾਨ ਪ੍ਰਸ਼ਾਦ ਵਰਤਾਰ ਦਾ ਪ੍ਰਸ਼ਾਦ ਲੈ ਕੇ ਆਪਾਂ ਸਾਰਿਆਂ ਨੂੰ ਝਾਂਦੇ ਪਾਉਣੇ ਹਨ, ਅਤੇ ਕੱਲ੍ਹ ਨੂੰ ਵੀ ਆਪ ਸੰਗਤਾਂ ਦੇ ਵੱਲੋਂ ਸਾਰੀ ਦਿਹਾੜੀ ਉਸੇ ਤਰ੍ਹਾਂ ਸਵੇਰ ਤੋਂ ਜਿੱਦਾਂ ਬ੍ਰੈਡ ਦੇ ਪਕੌੜਾ ਅਤੇ ਫਿਰ ਪਕੌੜੇ ਦਾ ਫਿਰ ਜਲੇਬੀਆਂ ਦਾ ਲੰਗਰ ਸਾਰੀ ਦਿਹਾੜੀ ਚੱਲਣਾ ਹੈ। ਆਪ ਬੀਬੀਆਂ ਦੇ ਚਾਰਜ ਵੇਖਦੇ, ਜਿੰਨੀ ਵੀ ਸੇਵਾ ਥੋੜ੍ਹੀ ਬਹੁਤੀ ਉੱਥੇ ਕੱਪ ਪਲੇਟਾਂ ਧੋਣ ਦੀ ਕਰ ਸਕਦੇ ਉਹਨੇ ਜ਼ਰੂਰ ਕਰਿਆ।
इसे तरह संगत हम घुमा के आ रही लंगर पानी भी छक रही हैं और गुरु की खुशियां भी प्राप्त कर रही हैं। सो असी मैं जिस तरह पहले दसा कि मैं कभी सोच भी नहीं सकता सगा कि इदा मैं इन्ना गुड माहौल इतने लगा है इन्ने देखो सारे लोग किन्ने प्यार करते हैं तो कई बार असं जो देश विदेश तो आने हैं असं कई बार साढ़े दिल यह भी होंगे कि पता नहीं कितना होगा कितना होगा पर इतने जो तुम आने हैं एकदम ही उसका एक माहौल है थोड़ी सोच ही थोड़ी बदल जाती है। असं जब भाई साहब जो असं इस धरते पहला आना शुरू किया सू लगता से इस तरह कि शायद ही थोड़ी आवाम जी चंगा ना समझे लेकिन वाहे गुरु वाहे गुरु वाहे गुरु वाहे गुरु वाहे गुरु वाहे गुरु
वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु वाहे गुरु।